तैयारी होगी गां अगे गोविंद घर तो गोविंद धाम जाने की सारी तैयारी होगी। बैग बुग बैग आ साडे देख एक एक गड्डी रखना वा बाकी जे आज पिट्ठू अं लेके जाने तो सा पूरी तैयारी है। हम चलो हम गुरुद्वारा साहब मत्था टेक के शुरू कर दे सिंघा की पूरी तैयारी है। जरा जरा भी मटीरियल लेके हम घर लगे हैं बूट पाले अज तैयारी है ना सिंघा की आ घोड़े आ जड़े सरी तो टारगेट आ गभरू का सब तो जे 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 चार बंदे तुरदे है ना जे अठ भी तुरदे आ ये दो सिंह कहते पहला पहुँचते अज देखते हैं कलारा इन्होंने का मुकाबला हो जा रहा कि अगे जाता कि पिछे जाता अज कैदाना पता लगेगा जो कहते पहाड़ आ पार करते जाने दो तीन कहने पहाड़ चलो देखते कर लगे पांच किलोमीटर की आपां नूं राइड देनी पैंदी है या कर पे यार रेंट पे ये तो वन परसन है ना यार ये एक बंदे का रेंट आ तो वन परसन हो ही होता है 11-12 जने इत्थे चल जांदे आ 5 किलोमीटर की दूरी है जिथे जाना वा यात्री अपने ਇਹ ਆਪਣੇ ਪਿੰਡ ਦੇ ਮੁੰਡੇ ਕਲਾਰਾਂ ਦੇ ਵੀ ਮੱਥਾ ਟੇਕ ਕੇ ਆਏ ਹੋਏ ਆ ਇਧਰੋਂ ਇੱਕ ਬੰਦਾ ਇਹਨਾਂ ਦੇ ਨਾਲ ਲਾਉਂਦਾ ਕਿੱਦਾਂ ਰਿਹਾ ਭਾਜੀ ਉੱਥੇ ਬਹੁਤ ਵਧੀਆ ਰਿਹਾ ਨਜ਼ਾਰੇ ਪੂਰੇ ਪੂਰਾ ਅੱਛਾ ਐਵੇਂ ਡਰਾਉਂਦੇ ਸਾਰੇ ਔਖਾ ਅੱਛਾ ਅੱਛਾ ਵਧੀਆ ਹੈ ਨਾ ਮੌਸਮ ਕਿੱਦਾਂ ਮੌਸਮ ਐਨ ਧੁੱਪ ਨਹੀਂ ਹੁੰਦੀ ਬਰਫ਼ ਵੀ ਯਾਰ ਕਿ ਨਾਰਮਲ ਹੀ ਆ ਅੱਛਾ ਨਾਰਮਲ ਹੀ ਆ ਮਤਲਬ ਕਾ ਕੱਪੜੇ ਪਾ ਕੇ ਜਾ ਸਕਦੇ ਆ ਉੱਪਰ ਅੱਛਾ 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 ਤਾਂ ਚਲੋ ਤੇਰਾ ਫੋਨ ਆਇਆ ਪਹਿਲਾਂ ਹੀ ਜੈਕਟਾਂ ਮੋਟੀਆਂ ਰੱਖੀਆਂ ਸੀ ਜੋ ਤੇਰਾ ਫੋਨ ਆਇਆ ਮੈਂ ਕੱਢਤੀਆਂ ਪਿਆ ਕੋਈ ਜੱਟ ਇਹਦਾ ਨਹੀਂ ਐਵੇਂ ਭਾਰ ਗਰਮੀ ਲੱਗ ਜਾਂਦੀ ਆ ਪਜਾਮੇ ਪਰ ਅੱਕ ਤੇ ਸਰੀਰ ਉੱਤੇ ਹੀ ਗਰਮ ਹੋ ਜਾਂਦਾ ਨਾ ਇੰਦੂ ਬਾਅਦ ਇੱਕ ਬੰਦਾ ਸਾਡਾ ਰਹਿ ਗਿਆ ਸੀਗਾ ਇਹ ਆਏ ਆ ਪਹਿਲਾਂ ਦੇ ਇੱਕ ਦੋ ਦਿਨ ਪਹਿਲਾਂ ਦੇ ਆਏ ਆ ਕਿੱਦਾਂ ਬਾਬਾ ਜੀ ਹੋਰ ਕਿੱਦਾਂ ਰਿਹਾ ਸਫ਼ਰ ਵਧੀਆ ਬਾ ਠੀਕ ਆ ਉਹ ਕਹਿੰਦੇ ਨਹੀਂ ਨਹੀਂ ਆਟੋ ਕਹਿੰਦਾ ਲੈ ਕੇ ਆਉ ਤੂੰ ਜਾ ਬੋਲੇ ਸੋਨੇਹਾ ਸ੍ਰੀ ਅਕਾਲ ਲੋ ਜੀ ਬਾਬੇ ਦੀ ਕਿਰਪਾ ਨਾਲ ਯਾਤਰਾ ਸ਼ੁਰੂ ਕਰ ਦਿੱਤੀ ਜਿਹੜੀ ਪੈਦਲ ਯਾਤਰਾ ਸਾਡੀ ਸ਼ੁਰੂ ਹੋ ਗਈ ਆ ਅਤੇ ਇੱਥੋਂ ਹੁਣ 4-5 ਘੰਟੇ ਦਾ ਰਸਤਾ ਵਾ ਇੱਧਰ ਇਹ ਗੱਡੀਆਂ ਜਿਹੜੀਆਂ ਤੁਹਾਨੂੰ ਮਿਲਦੀਆਂ ਵਾ ਔਨਲਾਈਨ ਔਨਲਾਈਨ ਬੁਕਿੰਗ ਕਰਨੀ ਪੈਂਦੀ चलो महाराज की कृपा ना इदा ही रवे तुरे जाइए की रेट है भाजी खच्चर का घोड़े का नहीं की रेट आ लगता नहीं एक डेढ़ किलोमीटर चढ़े होने ਸਫ਼ਰ ਤੁਹਾਡਾ ਚੱਲਦਾ ਸਫ਼ਰ ਸੈੱਟ ਆ ਜੀ ਹੋ ਗਈਆਂ ਲੱਤਾਂ ਸੈੱਟ ਜੀ
ਠੀਕ ਹੈ ਪਹਿਲਾਂ 2 ਮਿੰਟ ਹੋਈਆਂ ਹੁਣ ਤੁਰ ਪਿਆ ਕੰਮ ਬਸ ਬਜ਼ੁਰਗ ਬੰਦਾ ਜਾਣਦੇ ਹਨਾ ਹੁਣ ਤਾਂ ਹਟਿਆ ਜੀ ਆਪਾਂ ਨੂੰ ਵੀ ਹੁਣ ਤੁਰੇ ਚੱਲਾਂਗੇ ਜਾਣਾ ਚਾਹੀਦਾ ਸਲੋ ਸਪੀਡ ਇੰਜਨ ਵਾਂਗੂ ਹੁਣ ਇੱਕ ਸਪੀਡ ਵੱਧ ਲੈਣੀ ਹੈ ਤੁਰੇ ਚੱਲਾਂਗੇ ਇੱਕ ਸਪੀਡ ਵੱਧ ਕੇ ਠੀਕ ਹੈ ਠੀਕ ਹੈ ਸਪੀਡ ਵੱਧ ਘੱਟ ਕਰ ਲੈ ਫੇ ਤੰਗੀ ਹੋ ਜੀ ਹਾਂ ਤੁਸੀਂ ਤਾਂ ਪਹਿਲਾਂ ਵੀ ਆਏ ਹਨਾ ਮੈਂ ਆ ਜੀ 20 ਸਾਲ ਪਹਿਲਾਂ ਠੀਕ ਹੈ ਠੀਕ ਹੈ लत दा ऑपरेशन हो चुका वा लत हले भी सड़िया पिया है एक साल पहला नहीं गल है तो डाक्टर ने साफ मना करता है भी कहिंदे नहीं जा नहीं सकदा तू ना जा पर फिर भी हौसले बुलांदा सिंह दे कहिंदा जाना तो जाना वा चलो बाकी एक सिंह अपना शॉर्टकट मार के चल गया वा तो तरनजीत सिंह आ रहे हैं तरनजीत सिंह की मोटिवेशन मिली तो सिंह नूं कहा है डॉक्टर ने भी नहीं जाना तू मैं तेरी लत सरी आ पाया वधिया गल है ना शायद हुंदा गुरु ते भरोसा आया वीर नूं ठीक है जी रास्ते होंगे सामने आप चढ़ जाना थलो था सानू चंगी गाड पै जानी ही लगभग 4 किलोमीटर की वाट अस तुरे आए हैं हूँ थोड़ा जहा पौड़िया आया चरा ये साढ़े ना भाजी जुड़े हुए आ लुधियाने तो राड़ा साहब कितों जी राड़ा साहब जी राड़ा साहब तो ठीक है जी भाजी हूँ का बड़ा हौसला भाजी बहुत भज भज जाता सानू भी हिंदा अभी भी नाल रहीए भाजी दे चलो बाकी उत्ते पार साड़ी थोड़ी रह गई होर 3 घंटे तुरना है लो जी बस किलोमीटर के अगे अपने आ जाना वा पुल आना जोड़ा अं पार करना वा तो इधर भाजी हुणी लुधियाने तो वा बहुत वधिया गल्लां बातां भाजी ने कीतियां भाजी दी एक उदा हेमत पुगरी आ साडे तो भी अगे अगे जांदे आ हुण कह के रकाया भाजी रुक जा दूजी गल भाई ने देख लो कोई बूट नहीं पाए कहिंदे इदां ही जाना इदां ही बाबे ने सद्दिया मैनूं अपने नाल दे भी नाल दे बंदे आ गए आ तरनजीत सिंह पहुंच गए नाल दे भाजी कित्थे दूजे आ गए लागे ही आ ओह आ गए जी आउंदे वे चलो बड़ा दूर नहीं है ਆਟੋਮੈਟਿਕ ਗੇੜੇ ਲਾਉਂਦੇ ਆ ਸਾਡੇ ਪਿੰਡ ਓਏ 1 ਮਿੰਟ ਲਈ ਹੁਣ ਇੱਥੇ ਥੋੜੇ ਕੁ ਟਾਈਮ ਲਈ ਸਟੇ ਲਿਆ ਵਾ ਕਿਉਂਕਿ ਸਾਡੀ ਬਾਹਰ ਥੋੜੀ ਜੀ ਰਹਿ ਗਈ ਆ ਪਹੁੰਚ ਹੀ ਗਏ ਆ ਔਰ ਲੋਕੇਸ਼ਨ ਅਸੀਂ ਦੇਖਣੀ ਆ ਤੇ ਇੱਕ ਮੈਂ ਤੁਹਾਨੂੰ ਆ ਦਿਖਾਉਣਾ ਹੈਗਾ ਵੀ ਆ ਇਹ ਪੁਲ 2013 ਵਿੱਚ ਆਇਆ ਸੀ ਹਨਾ ਹੜ 2013 ਵਿੱਚ ਇੱਥੇ ਬੱਦਲ ਫੜ ਗਿਆ ਸੀਗਾ ਉੱਪਰ ਤੇ ਆ ਸਾਰਾ ਉਦੋਂ ਰਸਤਾ ਜਿਹੜਾ ਮੰਨ ਇੱਧਰੋਂ ਲੈ ਕੇ ਰਸਤਾ ਜਿਹੜਾ ਆਪਾਂ ਇੱਧਰ ਨੂੰ ਜਾਈਦਾ ਵਾ ਉਹ ਸਾਰਾ ਰਸਤਾ ਬਲੌਕ ਹੋ ਗਿਆ ਸੀਗਾ ਤੇ ਫੇ ਉਹਦਾ ਕਰਕੇ ਕਈਆਂ ਨੂੰ 3 ਮਹੀਨੇ 4 ਮਹੀਨੇ ਇੱਥੇ ਰਹਿਣਾ ਪਿਆ ਤਾਂ ਬਲੌਕ ਹੀ ਹੋ ਗਿਆ ਕੰਮ ਜਿਹੜੇ ਇੱਧਰ ਦੇ ਜਿਹੜੇ ਉੱਪਰ ਗਏ ਉੱਪਰ ਰਹਿ ਗਏ ਜਿਹੜੇ ਥੱਲੇ ਰਹਿ ਗਏ ਮਤਲਬ ਉਹ ਚਲੋ ਵਾਪਸ ਹੋ ਗਏ ਪਰ ਬਹੁਤ ਟਾਈਮ ਲੱਗਿਆ ਬਹੁਤ ਉਹਦਾ ਨੁਕਸਾਨ ਹੋਇਆ ਤੇ ਹੁਣ ਅੱਗੇ ਨਾਲ ਚਲੋ ਵਧੀਆ ਹੁਣ ਬ੍ਰਿਜ ਬਣਾਏ ਦੇ ਪਿੱਛੇ ਆ ਤੁਹਾਨੂੰ ਬਾਅਦ ਵਿੱਚ ਜਾਂਦੇ ਹੋਏ ਦਿਖਾਵਾਂਗੇ ਉਹ ਬ੍ਰਿਜ ਜਿਹੜਾ ਹੁਣ ਨਵਾਂ ਬਣਿਆ ਅਤੇ ਬਾਕੀ ਪਾਣੀ ਦੀ ਆਵਾਜ਼ ਮੈਨੂੰ ਲੱਗਦਾ ਬਹੁਤ ਜ਼ਿਆਦਾ ਆਉਂਦੀ ਹੋਣੀ ਵਿੱਚ ਤੇ ਆਹ ਇੱਕ ਜਗਾੜ ਕੀਤਾ ਵਾ ਮੈਂ ਤਾਂ ਇਹਨਾਂ ਨੂੰ ਇੱਕ ਹੀ ਲੱਗਦਾ ਵਾ ਇੱਦਾਂ ਹੁਣ ਪਾਣੀ ਦੀ ਬੋਤਲ ਰੱਖੀ ਆ
ਗੁਲਕੋਨ ਡੀ ਦੀ ਇੱਕ ਬੋਤਲ ਰੱਖੀ ਆ, ਐਨ ਪੂਰਾ ਫਰੀਜ ਹੋ ਜਾਣਾ ਪਾਣੀ, ਪੂਰਾ ਜ਼ਿਆਦਾ ਇੰਨਾ ਜ਼ਿਆਦਾ ਠੰਡਾ ਪਾਣੀ ਆ, ਮਿੰਟੋ ਮਿੰਟ ਹੀ ਪਾਣੀ ਪੂਰਾ ਫਰੀਜ ਹੋ ਜਾਂਦਾ ਵਾ। ਜੁਗਾੜ ਕੀਤਾ ਅੱਜ ਪੂਰਾ ਠੰਡਾ ਪਾਣੀ, ਮਿੰਟੋ ਮਿੰਟ ਠੰਡਾ ਹੋ ਜਾਂਦਾ ਪਾਣੀ ਪਾਣੀ, ਕਿਉਂਕਿ ਮੌਸਮ ਦਾ ਬਹੁਤ ਫਰਕ ਆ। ਅਤੇ ਬਾਕੀ ਲੋਕੇਸ਼ਨ ਚੈੱਕ ਕਰੋ, ਬਹੁਤ ਸੋਹਣੀ ਆ। ਬਸ ਹੈਲੀਪੈਡ ਹੈਲੀਪੈਡ ਸਤਿੰਦਰ ਆ ਗਿਆ ਵਾ, ਪਹੁੰਚ ਗਏ ਆਪਾਂ, ਹੌਸਲਾ ਨਾ ਹਾਰ ਹੁਣ ਮੇਰਾ ਭਰਾ। ਹੈਂ ਸਿੱਧਾ ਹੀ ਹੈ, ਲਓ ਜੀ ਆਪਣੀ ਵਾਟ ਹੁਣ ਲਗਭਗ 1.5 ਕਿਲੋਮੀਟਰ ਰਹਿ ਗਈ ਆ। ਬਸ ਹੈਲੀਪੈਡ ਆ ਗਿਆ, ਹੈਲੀਪੈਡ ਤੋਂ 700 ਮੀਟਰ ਉਹਨਾਂ ਨੇ ਕਿਹਾ ਵਾ, ਹੈਲੀਪੈਡ ਆ ਸਾਨੂੰ ਦਿਸਣ ਲੱਗ ਪਿਆ ਵਾ। ਹੋਰ ਥੋੜ੍ਹੇ ਟਾਈਮ ਤੱਕ ਅਸੀਂ ਪਹੁੰਚ ਜਾਣਾ ਉੱਥੇ, ਅਤੇ ਆਪਣੇ ਨਾਲ ਦੇ ਵੀ ਇੱਧਰ ਆ ਗਏ ਆ ਬੰਦੇ, ਸਿਹਤ ਢਿੱਲੀ ਹੈਗੀ ਸੀਗੀ ਸਾਰਿਆਂ ਦੀ, ਲਗਭਗ ਹੋ ਹੀ ਚੁੱਕੀ ਆ, ਨਹੀਂ ਵੱਸਦਾ ਕੰਮ ਹੈਗਾ ਹੁਣ ਜਿੱਦਾਂ ਥੋੜ੍ਹਾ ਮੌਸਮ ਵੀ ਤਬਦੀਲੀ ਗਿਆ ਹੈ ਨਾ। ਇਹ ਹੈਲੀਕਾਪਟਰ ਆ ਜਿਹੜਾ ਇੱਥੋਂ ਸਾਂਝਾ ਕਰਨ ਮਿੰਟ ਦੇ ਵਿੱਚ ਵਿੱਚ ਪਹੁੰਚ ਜਾਣਾ ਜਿੱਥੇ ਸਾਨੂੰ 6 ਘੰਟੇ ਲੱਗੇ ਨੇ। 4 ਮਿੰਟ ਸ਼ੋਰਟਕਟ ਰਸਤਾ ਫੜਿਆ ਵਾ, ਰਸਤਾ ਕੁਛ ਇੱਦਾਂ ਦਾ ਪਰ ਇੰਨਾ ਵਾ ਇਹ ਵਾਹਵਾ ਹੀ ਰਸਤਾ ਨਿਬੇੜਨਾ, ਉੱਦਾਂ ਬਹੁਤ ਜ਼ਿਆਦਾ ਘੁੰਮ ਕੇ ਆਉਣਾ ਪੈਂਦਾ ਸਾਨੂੰ, ਉੱਦਾਂ ਦੇ ਬਹੁਤ ਸਿਰੇ ਤੋਂ ਘੁੰਮ ਕੇ ਆਉਣਾ ਪੈਂਦਾ ਉੱਧਰ, ਪਰ ਇਹਦੀ ਸਹੀ ਹੈ। ਇੱਕ ਵਾਰੀ ਸਰੀਰ ਦਾ ਜ਼ੋਰ ਲਾ ਜਾਂਦਾ ਉੱਦਾਂ, ਪਰ ਟਾਈਮ ਬਚ ਜਾਂਦਾ। ਹੁਣ ਪਹੁੰਚੇ ਹਾਂ, 11 ਵਜੇ ਦੇ ਤੁਰੇ ਹਾਂ, 6:15 ਹੋ ਗਏ ਹੈ, ਬਹੁਤ ਟਾਈਮ ਲੱਗ ਗਿਆ, ਬਾਹਲੀ ਜਿਹੀ ਤਸੱਲੀ ਤਾਂ ਚਲੋ ਜਿਹੜੀ ਹੋਣੀ ਹੋਣੀ ਆ, ਪਰ ਇੰਨੀ ਨਹੀਂ ਹੋਈ। ਹੁਣ ਕੱਲ੍ਹ ਨੂੰ ਸਿੱਧਾ ਹੈ, ਕੱਲ੍ਹ ਨੂੰ ਸਿੱਧਾ ਸਿੱਧਾ ਹੀ ਆ, ਤਾਂ ਨੂੰ ਹੁਣ ਪਹੁੰਚ ਗਏ ਹਾਂ ਇੱਧਰ ਉੱਪਰ ਜਾਣਾ ਵਾ। ਠੰਡ ਆ ਜੇ ਇੱਥੇ, ਕਹਿੰਦੇ ਪੂਰੀ ਆ, -1 ਡਿਗਰੀ ਤੱਕ ਹੋ ਜਾਂਦਾ ਸਨੋਅ ਪੈਣ ਵਾਲੇ ਹਿਸਾਬ, ਆਸੇ ਪਾਸੇ ਸਾਰੇ ਪਹਾੜਾਂ ਨੇ ਸਨੋਅ ਪੈਂਦੀ ਹੈ। ਅਤੇ ਹੁਣ ਚਲੋ ਤੁਹਾਨੂੰ ਜਾ ਕੇ ਦਿਖਾਉਂਦੇ ਹਾਂ ਕਿੱਥੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਨਾਲੇ ਕਰਾਉਂਦੇ ਹਾਂ, ਉੱਥੇ ਰੂਮ ਦਾ ਲੈਣ ਦਾ ਜੋ ਪ੍ਰੋਸੈਸ ਆ ਉਹ ਦਿਖਾਉਂਦੇ ਹਾਂ, ਅਤੇ ਬਾਕੀ ਕਰਦੇ ਹਾਂ ਜਾ ਕੇ ਉੱਥੇ। ਆਹ ਆਪਣਾ ਸਿੰਘ ਹੱਲਾ ਮਾਰ ਗਿਆ, 1 ਨੰਬਰ 'ਤੇ ਪਹੁੰਚਾ, ਕਿੱਦਾਂ ਪਹੁੰਚ ਗਿਆ ਸਿੰਘ 1 ਨੰਬਰ 'ਤੇ ਆਇਆ ਨਾ, ਉੱਪਰ ਲਿਖ ਦਿਆ ਆਧਾਰ, ਆਧਾਰ ਹਾਂ ਉੱਪਰ ਆਧਾਰ ਲਿਖ ਦਿਆ, ਹਿੰਦੀ 'ਚ ਲਿਖੋ ਪੰਜਾਬੀ 'ਚ, ਰੂਮ ਮਿਲ ਗਿਆ ਸਾਨੂੰ, ਬਹੁਤ ਵਧੀਆ ਲੋਕੇਸ਼ਨ ਆ, ਮੋਰੇ ਨਾਮ ਦੀ ਸਾਰੋ ਮੈਂ ਜਨ ਤੇ